Alright everyone, ਤੇ ਆ ਰੀਆਰਡਰ ਤੋਂ ਸ਼ੁਰੂ ਕਰਦੇ ਹਾਂ। ਰੀਆਰਡਰ 'ਚ ਸਭ ਤੋਂ ਪਹਿਲਾਂ ਲੱਭੋ ਕਿ ਰਿਪੀਟਡ ਵਰਡ ਕੀ ਆ। ਟੇਕ 5 more seconds। ਹੁਣ ਇਹ 'ਚ ਦੇਖੋਗੇ ਕਿ ਵੈਜੀਟੇਰੀਅਨ ਦੇ ਬਾਰੇ ਗੱਲ ਹੋ ਰਹੀ ਹੈ। ਤੇ ਆਪਾਂ ਇੰਟਰੋਡਕਟਰੀ ਸੈਂਟੈਂਸ ਲੱਭਣਾ ਕਿ ਵੈਜੀਟੇਰੀਅਨਸ ਇੰਟਰੋਡਿਊਸ ਕੀਤੇ ਆ। ਤੇ ਲੈਟਸ ਲੁੱਕ ਐਟ ਦਿਸ। ਵੈਜੀਟੇਰੀਅਨ ਡਾਈਟ ਇਜ਼ ਨਾਟ ਈਟਿੰਗ ਮੀਟ। This improvement ਪਤਾ ਨਹੀਂ ਸੀ ਕਿਹਦੀ ਬਾਰੇ ਗੱਲ ਹੋ ਰਹੀ ਹੈ। Restaurants can try to improve their dishes, no idea. Many non-vegetarians are also include, no. Such a diet, a diet ਕਿਹੜੀ diet ਆ ਜਿਹੜੀ vegetarian diet is unreasonable balance and may not be healthy. Okay. Restaurants and canteens try to improve the dishes and meet these requirements. मतलब healthy ਬਣਾਉਣ ਦੀ ਕੋਸ਼ਿਸ਼ ਕਰਦੇ ਆ। Okay. ਤੇ ਅਗਰ ਅੱਗੇ ਚਲੀਏ, I would say many non-vegetarians are also attracted to it because ਸਾਰੀ improvement ਦੀ ਵਜ੍ਹਾ ਨਾਲ non-vegetarians ਵੀ ਆ ਕੇ ਇਹਨਾਂ ਨੂੰ ਖਾਂਦੇ ਆ। ਤਾਂ ਇੰਪਰੂਵਮੈਂਟ ਫਾਈਨਲੀ ਜੋ ਹੋਈ ਆ ਵੈਜੀਟੇਰੀਅਨਸ ਕਰਕੇ ਹੀ ਹੋਈ ਆ। ਸੋ ਆਈ ਥਿੰਕ ਦਿਸ ਸ਼ੁਡ ਬੀ ਦ ਕਰੈਕਟ ਆਰਡਰ। ਲੈਟਸ ਹੈਵ ਅ ਲੁੱਕ। there you go, vegetarian diet, such a diet ਥੋੜਾ ਸਪੈਸੀਫਿਕ ਹੋ ਗਿਆ। ਰੈਸਟੋਰੈਂਟਸ ਆਪਣੀ ਡਿਸ਼ਸ ਨੂੰ ਇੰਪਰੂਵ ਕਰਨਾ ਚਾਹੁੰਦੇ ਆ, ਨॉन ਵੈਜੀਟੇਰੀਅਨਸ ਵੀ ਆ ਟਰਾਈ ਕਰਨਾ ਚਾਹੁੰਦੇ ਆ, ਤਾਂ ਇੰਪਰੂਵਮੈਂਟਸ ਵੈਜੀਟੇਰੀਅਨ ਨੂੰ ਜਾਂਦਾ ਹੈ। ਯਾਦ ਰੱਖੋ ਗਾਇਸ ਕਿ ਜਦੋਂ ਆਪਾਂ ਰੀਆਰਡਰ ਕਰਨਾ ਹੈ, ਮੈਚਿੰਗ ਵਰਡਸ, ਸਕੀਮ ਐਂਡ ਸਕੈਨ, these things go a long way. Okay,